वाहिगुरु जी का खालसा वाहिगुरु जी की फतेह। संगत जी अज गुरु साहब जी दे पैली दे विच जिहड़े दरख्त लगे वो गोडने आजो चलीए जी। ਇਹ ਹੈ ਜੀ ਆਪਣਾ ਗੁਰੂ ਸਾਹਿਬ ਦਾ 30-36 ਐਨ 36 ਹਾਰਸ ਪਾਵਰ ਟਰੈਕਟਰ ਜੌਨ ਡੀਅਰ। ਆ ਇਹਦਾ ਸ਼ਟਲ ਗੇਅਰ ਆ, ਇੱਥੋਂ ਹੀ ਫਾਰਵਰਡ ਤੇ ਰਿਵਰਸ, ਜਿਹੜੇ ਗੇਅਰ 'ਚ ਹੋਇਆ ਉੱਥੇ ਫਾਰਵਰਡ ਹੋ ਜਾਣਾ, ਉੱਥੇ ਰਿਵਰਸ ਹੋ ਜਾਣਾ। ਆ 4 ਗੇਅਰ ਆ ਇਹਦੇ, 4 ਹੀ ਫਾਰਵਰਡ 4 ਹੀ ਰਿਵਰਸ। ਤੇ ਇੱਧਰ A B ਨਿਊਟਰਲ, ਲੋ ਹਾਈ ਤੇ ਨਿਊਟਰਲ। ਆ 2 ਸਪੀਡਾਂ ਆ ਇਹਦੀਆਂ PTO ਦੀਆਂ 540 ਤੇ 540 ਇਕੋਨਮੀ। ਪਰ ਜਦੋਂ ਰੂਟਾਵੇਟਰ ਆਪਾਂ ਬਹੁਤੇ ਪੋਲੇ ਥਾਂ ਤੇ ਜਾਂ ਨਾ ਫੇਰਨਾ ਹੋਵੇ, ਥੋੜਾ ਛੇਤੀ ਹੋਵੇ, ਕਾਹਲੀ ਹੋਵੇ, ਤੇ ਇਹਦੇ ਚੱਕਰ ਫਿਰ ਹੋ ਜਾਂਦੇ ਆ। ਮੀਟਰ ਤੇ ਵੇਖੋ ਆ ਲਿਖਿਆ E, ਲਗਭਗ 1900 ਤੋਂ 2000 ਦੇ ਵਿੱਚ ਇਹਦੇ ਚੱਕਰ ਪੂਰੇ ਹੋ ਜਾਂਦੇ 540। ਤੇ ਜੇ ਫੇਰਾਂਗੇ 540 ਕੱਲੇ ਤੇ ਫਿਰ 2500 ਤੇ ਜਾ ਕੇ ਚੱਕਰ ਪੂਰੇ ਹੋਣੇ ਆ ਜੀ। ਤੇ ਆਹ ਹੱਲਾਂ ਆ ਜੀ 5, ਇਹ ਫੇਰਨੀਆਂ ਵਾ ਹੁਣ ਗੁਰੂ ਕੇ ਬਾ ਆਪਣਾ ਜਿਹੜੇ ਬੂਟੇ ਲਾਏ ਗੁਰੂ ਸਾਹਿਬ ਦੇ ਜੰਗਲ ਦੇ। ਤੇ ਇਹੋ ਕੁਛ ਮੈਂ ਸਾਂਝ ਪਾਈਏ ਤੁਹਾਡੇ ਨਾਲ। ਹੁਣ ਅਸੀਂ ਪਹੁੰਚ ਗਏ ਆ। ਆ ਜੀ ਗੁਰੂ ਸਾਹਿਬ ਦਾ ਗੁਰੂ ਕੇ ਜੰਗਲ ਹੀ ਲਾਏ ਇੱਥੇ, ਜਿੱਦਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ। ਲਓ ਜੀ ਸਾਧ ਸੰਗਤ ਜੀ, ਆ ਜਿੱਥੇ ਜੰਗਲ ਲੱਗਾ ਗੁਰੂ ਸਾਹਿਬ ਦੀ ਪੈਲੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ। ਤੇ ਆਹ ਹੱਲਾਂ ਆ ਜੀ, ਨੋਰਮਲੀ ਇਹ ਇੱਥੇ ਬਾਹਰ ਚੱਲਦੀਆਂ, ਹੁਣ ਥੋੜਾ ਅੰਦਰ ਕੀਤੀਆਂ ਕਿ ਕਿਉਂਕਿ ਬੂਟਾ ਨਾ 5 ਫੁੱਟ ਤੋਂ 5 ਫੁੱਟ ਦੀ ਦੂਰੀ 'ਤੇ ਲੈਣ ਤੋਂ ਲੈਣ, ਤੇ ਬੂਟੇ ਦੀਆਂ ਜੜ੍ਹਾਂ ਨਾ ਹਿੱਲਣ, ਇਸ ਕਰਕੇ ਇਹ ਸਾਰੇ ਥੋੜ੍ਹੇ ਜਿਹੇ ਅੰਦਰ ਨੂੰ ਕਰਕੇ ਫਾੜੇ ਕੱਸਦੇ ਆ ਤੇ ਵਾਈਟ ਕੱਟ ਜਾਣਾ। ਆ ਜਾਓ ਹੁਣ ਫਿਰ ਹੀ ਇਸ ਜੰਗਲ ਦੇ ਆ ਜਾਓ ਅੱਗੇ ਵੀਡੀਓ ਵਿੱਚ ਆ ਜਾਓ। ਹੁਣ ਫਿਰ ਇਹਦੇ ਵਿੱਚ ਫੇਰਦੇ ਹਾਂ ਜੀ, ਜੰਗਲ ਦੀ ਗੋਡੀ ਕਰਦੇ ਹਾਂ ਇਹਨੂੰ। ਦੂਜੇ ਹਾਈ 'ਚ ਫੇਰਨ ਲੱਗੇਗਾ ਜੀ, ਗੇਟ ਦੇ ਵਿੱਚ